हजार रुपया क्यों बई निकमे पंजाबी पंजाबियों नालों अणखाला बंदा कोई नहीं साडियां धीआं भैणां नूं तुसीं हजार रुपये दिओ उत्थे दित्ता है क्यों इत्थे इलैक्शन का सीजन है तां पंजाबी भीख नहीं मंगता ना भीख चाहिए है पंजाबियों नूं पैरां ते खड़ो बिजली मैं फिर कह रहा बिजली तुसीं 3 रुपये दो पंजाबी खरीदण नूं तैयार है 13 रुपये बिजली बिजली है दिल्ली जा देखो बांग्लादेश तो लैके कच्छ पेनिनसुला तक बार्डर खुलने चाहिए बरकत ही बरकत है मैं कहना लोगों दी जिंदगियां बदल जाएगियां भटका दियो भरमा दियो झूठ नूं सच बना दियो हैं सुरलियां छड़ दियो शगूफे ला दियो सारे प्रेस दे वीरां नूं मैं कुछ ऐसी गुफ्तगू करनी चाहुंना जिहड़ी कि ना सिर्फ अमृतसर लई ना सिर्फ पंजाब लई पर पूरे देश दे लई अहमियत रखती है और मैनूं बड़ी खुशी होई कि सेंट्रल गवर्नमेंट वल्लों 5 दिन पहला मैं एक बयान पढ़िया कि इत्थे स्कैनर आ रहे हैं और उन्हां स्कैनरां दे आण दा मतलब यह है कि जिहड़े 34 देश ने साडे नाल कनैक्टेड और इत्थे अज 5 ही ने उन्हां दे नाल व्यापार की एक भूमिका बन रही है एक ट्रेड के वास्ते एक बेस बनाया जा रहा उसकी शुरुआत है ICP ये वेलकम स्टेप है मैं जब अमृतसर आया मेरा सब तो वड्डा सुपना है और मैनू पता है कि बगैर मेहनत कोई शॉर्टकट नहीं है लेकिन यह मेरा शॉर्टकट है क्योंकि ये साढ़े पूर्वजां साढ़े पुरखियां दा ट्राइड एंड टेस्टेड सिलकन रूट है जिथों सानू बरकत आउंदी सी उस सिलकन रूट के उत्ते ताले लाते इन्होंने मैं ये नहीं कहता कि बंदा चौकस ना रहे मैं ना कि ऐसी टेरिटरी दे विच इनक्रोच करना चाहना जिहड़ी देश की सिक्योरिटी दे नाल जुड़ी हुई है लेकिन मैं ये भी कहना कि जो तो वर्ल्ड वॉर हुई 1942 ते पूरा यूरोप उस अग दे विच जलदा सी सुलगदा सी फ्रांस वॉज इरेज टू द ग्राउंड जर्मनी ने करीब करीब सारा यूरोप स्विट्जरलैंड लै लो हंगरी लै लो सारे देश मैं कहना जमीन ते लाते सी मुसोलिनी एक्सिस पावर्स अड सीगियां ते 3 देश जापान जर्मनी ते इटली अड सी ते तबाह हो गया सी सारा यूरोप ते जो वर्ल्ड वॉर मुकी ते उन्हें सोचा कि हुण रिवाइवल किदां होनी है विद इन ईयरस एक वीजे के उत्ते सारे बॉर्डर खोल दिते 2 साल का विकास 10 साल च होया अगर कोई इंग्लैंड चो एंट्री लैंदा सी और इंग्लैंड एंड फ्रांस पूरे एन आपस दे विच भिड़दे सी लेकिन जदों बॉर्डर की गल आती है ट्रेड की गल आती है तजारत की गल आती है मैन टू मैन पीपल टू पीपल कॉन्टैक्ट की गल आती है देखो 50,000 बंदा होके गया इतने 50,000 बंदा अज इतने होके गया श्री अमृतसर साहब करीब करीब 1,00,000 बंदा दरबार साहब आता जो उन्होंने चो 50,000 इतने रोक दौ इतने ठहर जाए तो इकोनमी किसी चीज़ की लोड़ ही है नहीं दीज आर द इनडायरैक्ट बेनीफिट्स ऑफ इकोनमी किसी भी सूबे के लिए सो ये सचदेवा साहब नूं मैं बहुत बहुत मुबारक दिना कि विदाउट फेल सरकार वालों ये हर साल पाइटैक्स का मेला लगता है पर मैं कहना कि जिहड़ा पाइटैक्स का फैलाव है ये साडे सिलकन रूट नूं नाल लवे ये पाइटैक्स का फैलाव 34 देशों तक जाए क्यों श्री अमृतसर साहब पंजाब और लागे लाने के एरिए का जोड़ा समान है वह 2100 किलोमीटर दुबई तो होकर जाके अडानी के पोर्ट से खड़े मुद्रा से वह 20 किलोमीटर क्यों ना जाए तो उधरों समान 20 किलोमीटर इधर क्यों ना आए की दिक्कत है की परेशानी है एक पंथ दो काज नहीं एक पंथ 100 काज बाबे नानक का जोड़ा कोरीडोर है उस करके मैं कहना कि वह साढ़े तो सब तो वड्डी बख्शिश है 67,000 बंदा जा आया कोई एक अनटवर्डली इंसीडेंट होया तो दसो
ਜੇ ਸਾਰੇ ਪਾਸਿਓਂ ਖੈਰ ਮਕਦਮ ਨਾ ਹੁੰਦਾ ਹੋਵੇ ਤਾਂ ਮੈਨੂੰ ਦੱਸੋ। ਉਹ ਬੈਂਚਮਾਰਕ ਹੈ ਕਿ ਭਾਈ ਤਜਾਰਤ ਹੋਣੀ ਚਾਹੀਦੀ ਹੈ। ਜੇ ਕੰਧਾਂ ਕੱਢਣੀਆਂ ਤਾਰਾਂ ਕੱਢੀਆਂ ਅੰਨੀਆਂ ਨਾ ਹੋਣ, ਬੂਹੇ ਬਾਰੀਆਂ ਵੀ ਹੋਣ ਤੇ ਬੂਹੇ ਬਾਰੀਆਂ ਚੋਂ ਲੰਘ ਆਵੇ ਦੋਸਤੀ ਤੇ ਪਿਆਰ ਤੇ ਸਾਡਾ ਵਾਧਾ ਰਹੇ ਯਾਰੋ ਵਣਜ ਵਪਾਰ। ਨਹੀਂ ਯਾਰ ਦੇਖੋ, ਤੂੰ TRP ਨਾ ਕੱਢ ਮਿੱਤਰਾ, ਮੇਰੀ ਗੱਲ ਸੁਣ। ਮੈਂ ਸਮਝਦਾ, ਦੇਖੋ ਮੈਂ ਅੱਜ ਪਹਿਲੀ ਸਟਾਰਟ ਹੀ ਇੱਥੋਂ ਕੀਤਾ ਕਿ ਜਿਹੜੇ ਸਕੈਨਰਸ ਨੇ ਉਹ ਸਕੈਨਰਸ ਉੱਥੋਂ ਇੱਕ ਨਿਊਜ਼ ਆਈ ਹੈ ਕਿ ਉਹ ਸਕੈਨਰ ਸ਼ੁਰੂ ਹੋਣ ਵਾਲੇ ਤੇ ਦੈਟਸ ਅ ਵੈਲਕਮ ਸਟੈਪ, ਦੈਟਸ ਵਾਟ ਆਈ ਸੈਡ। ਮੈਂ ਕਹਿੰਦਾ ਕਿ ਅਗਰ ਤੁਸੀਂ ਪੰਜਾਬ ਦੀ ਕਣਕ ਦੀ MSP ਕਿਸਾਨ ਦੀ ਇਹਨਾਂ ਨੇ 30 ਸਾਲਾਂ ਦੇ ਵਿੱਚ 1300 ਰੁਪਈਏ ਵਧਾਈ, ਕਿੰਨੀ 30 ਸਾਲਾਂ 'ਚ, ਅਤੇ ਡੀਜ਼ਲ ਵਧਿਆ 25 ਗੁਣਾ ਅਤੇ MSP ਵਧੀ 5 ਗੁਣਾ। ਉਦੋਂ 330 ਰੁਪਈਏ ਸੀ ਅਤੇ ਅੱਜ 1700 ਹੈ, ਡੀਜ਼ਲ ਉਦੋਂ 5 ਰੁਪਈਏ ਸੀ ਅਤੇ ਅੱਜ 100 ਹੈ, 25 ਗੁਣਾ ਵਧਿਆ ਕੋਸਟ ਆਫ ਪ੍ਰੋਡਕਸ਼ਨ, 25 ਗੁਣਾ ਵਧੀ। ਮੈਂ ਕਹਿੰਦਾ ਮੈਂ ਤੁਹਾਨੂੰ ਇੱਕ ਦਿਨ ਦੇ ਵਿੱਚ 1700 ਦੀ ਕਣਕ ਜਿਹੜੀ ਹੈਗੀ ਹੈ ਉਹ 3000 'ਚ ਵੇਚ ਦਿੰਦਾ, 3000 'ਚ 3200 ਦੀ ਬਾਸਮਤੀ 7000 'ਚ। ਇਦੋਂ ਵੱਡੀ ਮਾਰਕੀਟ ਤਾਂ ਦੱਸੋ ਮੈਨੂੰ ਯਾਰ, ਵੀ ਇੱਕ ਦਿਨ ਦੇ ਵਿੱਚ 3200 ਤੋਂ 7000, ਮਟਰ 25 ਰੁਪਈਏ, ਉੱਧਰ ਕਦੇ ਟੁੱਟਿਆ ਨਹੀਂ, ਇੱਧਰ 5 ਰੁਪਈਏ ਕਿਲੋ, ਅਦਰਕ ਇੱਥੇ 22 ਰੁਪਈਏ ਕਿਲੋ, ਉੱਧਰ 150। ਸੋਚੋ ਤਾਂ ਸਹੀ, ਮੈਂ ਉਦੋਂ ਵੀ ਵੈਲਕਮ ਕੀਤਾ ਸੀਗਾ ਜਦੋਂ ਵਾਜਪਾਈ ਸਾਹਿਬ ਇੱਥੇ ਆਏ ਸੀ ਅਤੇ ਉਹਨਾਂ ਨੇ ਉਹ ਅਮਨ ਅਮਾਨ ਦੀ ਬੱਸ ਚਲਾਈ ਸੀ, ਉਹ ਕੀ ਸੀ, ਉਹੀ ਸੀ। ਅਤੇ ਹੁਣ ਇਹ ਐਗਜੀਬਿਸ਼ਨ ਸੈਂਟਰ ਹੋਣਾ ਚਾਹੀਦਾ। ਮੈਂ ਜਾਂਦਾ ਸਿੰਗਾਪੁਰ ਔਰ ਇੱਥੇ ਇਹ ਥਾਂ ਖਾਲੀ ਪਈ ਆ। ਮੈਂ ਕਹਿੰਦਾ ਜਿੰਨੀ ਮਰਜ਼ੀ ਹੋਵੇ, ਇਹ ਅਸਲ ਲੋਕਾਂ ਦੀਆਂ ਜ਼ਿੰਦਗੀਆਂ ਬਦਲਣ ਦਾ ਤਰੀਕਾ ਹੈ ਕਿ ਭਾਈ ਜਿਹੜਾ ਸ਼ਰਾਰਤੀ ਐਲੀਮੈਂਟ ਹੈ ਉਹ ਤਾਂ ਪੋਰਸ ਬਾਰਡਰ ਹੈ, ਉੱਥੋਂ ਆਉਂਦਾ ਹੀ ਆਉਂਦਾ, ਉਹਨੂੰ ਕਿਹਨੇ ਰੋਕਣਾ। ਲੇਕਿਨ ਜਿਹੜਾ ਪਾਸਪੋਰਟ ਹੋਲਡਰ ਹੈ ਉਹਨੂੰ ਭਾਵੇਂ ਤੁਸੀਂ ਹੁਸੈਨੀਵਾਲਾ ਤੋਂ, ਭਾਵੇਂ ਬੰਗਲਾਦੇਸ਼ ਬਾਰਡਰ ਤੋਂ, ਬੰਗਲਾਦੇਸ਼ ਤੋਂ ਲੈ ਕੇ ਕੱਚ ਪੈਨਸੁਲਾ ਤੱਕ ਬਾਰਡਰ ਖੁੱਲ੍ਹਣੇ ਚਾਹੀਦੇ ਆ, ਬਰਕਤ ਹੀ ਬਰਕਤ ਹੈ। ਮੈਂ ਕਹਿੰਦਾ ਲੋਕਾਂ ਦੀਆਂ ਜ਼ਿੰਦਗੀਆਂ ਬਦਲ ਜਾਣਗੀਆਂ, ਖੁਸ਼ਹਾਲੀ ਆਜੂ। ਇਹ ਪ੍ਰਮਾਣ ਹੈ, ਇਹ ਪਾਈਟੈਕਸ ਦਾ ਮੇਲਾ ਪ੍ਰਮਾਣ ਹੈ ਇਸ ਗੱਲ ਦਾ ਵੀ ਇਹ ਟ੍ਰੇਲਰ ਵੀ ਨਹੀਂ, ਇਹਦੇ 5 ਮੁਲਕ ਨੇ। ਤੁਸੀਂ ਇੰਨੀ ਤਰੱਕੀ ਕਰ ਸਕਦੇ ਹੋ 6 ਮਹੀਨਿਆਂ 'ਚ, ਮੇਰਾ ਦਾਅਵਾ ਹੈ, ਮੈਂ ਉਦੋਂ ਦਾ ਕਰਦਾ, ਅੱਜ ਦਾ ਨਹੀਂ ਕਰਦਾ, 6 ਮਹੀਨਿਆਂ 'ਚ ਮੇਰਾ ਦਾਅਵਾ ਹੈ 60 ਸਾਲ ਦੀ ਤਰੱਕੀ ਕਰੂਗਾ ਪੰਜਾਬ ਔਰ ਹਿੰਦੁਸਤਾਨ ਵੀ, ਔਰ ਮਤਲਬ ਵਿਨ ਵਿਨ ਸਿਚੁਏਸ਼ਨ ਫੋਰ ਆਲ। ਭਾਈ ਤੁਸੀਂ ਕਰਾਚੀ ਬੋਂਬੇ ਖੁੱਲ੍ਹਾ, ਤੁਸੀਂ ਕਰਾਚੀ ਬੋਂਬੇ ਖੁੱਲ੍ਹਾ ਰੱਖਿਆ ਤਾਂ ਫਿਰ ਅੰਮ੍ਰਿਤਸਰ ਲਾਹੌਰ ਕਿਉਂ ਨਹੀਂ, ਇਹ ਜਿਹਾ ਕੀ ਹੈ ਭਾਈ? ਸਿੱਧੂ ਸਾਹਿਬ ਰੋਕਦਾ ਕੌਣ ਹੈ? ਆਏਗਾ ਜੇ ਹੈ ਤੇ ਆਏਗਾ। ਦੂਜੀ ਗੱਲ ਦੇਖੋ, ਮੈਂ ਵੀ ਤੇ ਬੇਸਬਰੀ ਨਾਲ ਦੇਖੋ, ਮੈਂ ਵੀ ਤੇ 14 ਸਾਲ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਕਿ ਪੰਜਾਬ ਹੁਣ ਉੱਠੇਗਾ। ਸਰਕਾਰਾਂ ਬਣਾ ਕੇ ਦਿੱਤੀਆਂ, ਐਂ ਪਿੱਠ ਦਿਖਾਈ, ਸਮਝਦੇ ਹੋ, ਅਤੇ ਬੇਵਕੂਫ ਬਣਾਉਣ ਨੂੰ ਜਦੋਂ ਆਏ ਤਾਂ ਸਿੱਧੂ ਕਹਿੰਦਾ ਪੁੱਛੋ ਦੱਸੋ ਜੀ ਇਹ ਕਿੱਥੋਂ ਲਿਆ, ਕਿੱਥੇ ਲਿਆਉਣਗੇ ਪੈਸੇ, ਹੈ ਕਿਸੇ ਕੋਲ ਉੱਤਰ? ਮੈਨੂੰ ਦੱਸ ਦੇਵੇ ਉੱਤਰ। 26 ਲੱਖ ਨੌਕਰੀ, 93,000 ਕਰੋੜ, 1,000 ਰੁਪਈਆ ਕਿਉਂ ਬਈ? ਨਿਕੰਮੇ ਆ ਪੰਜਾਬੀ, ਪੰਜਾਬੀਆਂ ਨਾਲੋਂ ਅਣਖਾਲਾ ਬੰਦਾ ਕੋਈ ਨਹੀਂ। ਸਾਡੀਆਂ ਧੀਆਂ ਭੈਣਾਂ ਨੂੰ ਤੁਸੀਂ 1,000 ਰੁਪਈਏ ਦਿਓਗੇ ਉੱਥੇ ਦਿੱਤਾ ਕਿਉਂ? ਇੱਥੇ ਇਲੈਕਸ਼ਨ ਦਾ ਸੀਜ਼ਨ ਹੈ ਤਾਂ ਭਾਈ ਦੱਸ ਨਾ ਕਿ 1,000 ਰੁਪਈਆ ਕਿਸੇ ਨੇ ਲੈਣਾ? ਮੇਰੀ ਘਰ ਵਾਲੀ ਨੂੰ ਦਿਓ, ਮੈਂ ਭਗਾ ਕੇ ਮਾਰੂ, ਖਰਾਚ ਖਾਂਦੇ ਹਾਂ। ਪੰਜਾਬੀ ਭੀਖ ਨਹੀਂ ਮੰਗਦਾ, ਨਾ ਭੀਖ ਚਾਹੀਦੀ ਹੈ, ਪੰਜਾਬੀਆਂ ਨੂੰ ਪੈਰਾਂ 'ਤੇ ਖੜੋ। ਬਿਜਲੀ, ਮੈਂ ਫੇਰ ਕਹਿ ਰਿਹਾ, ਬਿਜਲੀ ਤੁਸੀਂ 3 ਰੁਪਈਏ ਦਿਓ, ਪੰਜਾਬੀ ਖਰੀਦਣ ਨੂੰ ਤਿਆਰ ਹੈ, 24 ਘੰਟੇ ਦਿਓ, 6 ਰੁਪਈਏ ਦਿਓ। ਆਉਂਦੇ ਜੀ ਕਮਰਸ਼ੀਅਲ ਐਂ ਕਰਦੇ, 13 ਰੁਪਈਏ ਬਿਜਲੀ ਬਿਜਲੀ ਹੈ ਦਿੱਲੀ, ਜਾ ਦੇਖੋ, ਜਾਓ ਦਿੱਲੀ ਮਾਡਲ, 13 ਰੁਪਈਏ ਉੱਥੇ ਨਾਲ ਟੈਕਸ ਦੇ ਉੱਪਰ, 13 ਰੁਪਈਏ ਇੱਥੇ 9 ਹਨ, ਮੈਂ ਕਹਿੰਦਾ 6-5। ਉਹ ਭਾਈ ਮੇਰੀ ਗੱਲ ਨੂੰ ਸੁਣੋ, ਕੁਛ ਤੋਂ ਲੋਕ ਕਹੇਗੇ ਲੋਕੋਂ ਕਾ ਕਾਮ ਹੈ, ਕਹਿੰਦਾ ਤੁਸੀਂ ਕੀ ਕੀਤਾ, ਕੁਕੜੀ ਦੇ ਫੰਗਾਂ ਵਾਂਗ ਖਿਲ ਰਿਹਾ ਪਿਆ ਝਾੜੂ, ਕਰ ਇਕੱਠਾ ਹੈ ਕੀ ਕਹਿੰਦਾ? ਇਹਨਾਂ ਗੱਲਾਂ ਕਰਕੇ ਹੀ ਪੰਜਾਬ ਡੁੱਬਿਆ।
ਇਹਦਾ ਕੀ ਤਾਲਕ ਹੈ ਪੰਜਾਬ ਦੇ ਵਿਕਾਸ ਦੇ ਨਾਲ? ਭਟਕਾ ਦਿਓ, ਭਰਮਾ ਦਿਓ, ਝੂਠ ਨੂੰ ਸੱਚ ਬਣਾ ਦਿਓ, ਹੈ ਸ਼ੁਰਲੀਆਂ ਛੱਡ ਦਿਓ, ਸ਼ਗੂਫੇ ਲਾ ਦਿਓ। ਸਰ ਜੀ ਕੰਮ ਤੇ ਮੇਰੀ ਗੱਲ ਨੂੰ ਸੁਣੋ ਨਾ, ਮੈਂ ਜਿਹੜੀ ਗੱਲ ਕਰਦਾ ਇਹਦੇ ਤੇ ਕੋਈ ਗੱਲ ਕਰਦਾ ਨਹੀਂ ਭਾਈ। ਸਭ ਤੋਂ ਵੱਡੀ ਗੱਲ ਪੰਜਾਬ ਕਿੱਦਾਂ ਉਭਰੂ, ਸਾਰਿਆਂ ਨੂੰ ਸਵਾਲ ਹੈ ਦਿਮਾਗ 'ਚ, ਉਭਰੂ ਕਿੱਦਾਂ ਭਾਈ? ਕਿੱਦਾਂ ਕੱਢੂ, ਕੌਣ ਕੱਢੂ, ਕਿੱਦਾਂ ਕੱਢੂ, ਕੌਣ ਕੱਢੂ 7 ਲੱਖ ਕਰੋੜ? ਨੀਤੀਆਂ ਨਾਲ ਕੱਢੂ, ਧਿਆਨ ਨਾਲ ਸਮਝੀ, ਸ਼ਗੂਫਿਆਂ ਨਾਲ, ਸਕੀਮਾਂ ਨਾਲ, ਜੁਗਾੜਾਂ ਨਾਲ ਨਹੀਂ ਨਿਕਲਣਾ।